बहुत सारे रोज एक्सीडेंट होते ने, इट इज अ डेथ ट्रैप। ज्या भैणा स्कूटरां दा ज्या मोटरसाइकिलां दे पिछे बैठदियां ने सारी डिगदियां ने। बारिशां च इन्ना इत्थे पानी खड़ा हुंदा है कि रोड दिसदी नहीं है, ते 10 साल हो गए हैं इहदी मरम्मत नहीं हुई है। मंत्री साहब नूं कि प्लीज़ इस दे वल ध्यान दित्ता जावे। ਸਾਡੀ ਉੱਥੇ ਬਹੁਤ ਡੈਥਸ ਹੋ ਰਹੀਆਂ ਨੇ, ਬਹੁਤ ਐਕਸੀਡੈਂਟਸ ਹੋ ਰਹੇ ਨੇ, ਉਹਨਾਂ ਦੀ ਸਾਡੇ ਮਜੀਠੇ ਦੇ ਲੋਕਾਂ ਦੀ ਜਾਨ ਇਹਨਾਂ ਦੇ ਹੱਥ 'ਚ ਹੈ। 18 'ਚ ਨਹੀਂ ਬਣਾਈ, 19 'ਚ ਨਹੀਂ ਬਣਾਈ, 20 'ਚ ਨਹੀਂ ਬਣਾਈ, 21 'ਚ ਨਹੀਂ ਬਣਾਈ ਸਰ। ਅਸੀਂ ਆਉਂਦਿਆਂ ਹੀ 23-22 ਦੇ ਵਿੱਚ ਅਸੀਂ ਪ੍ਰਪੋਜ਼ਲ ਵੀ ਭੇਜ ਦਿੱਤੀ ਸਰ, ਅਸੀਂ ਮੈਂਬਰ ਸਾਹਿਬ ਨੂੰ ਭਰੋਸਾ ਵੀ ਦੇ ਦਿੱਤਾ। ਸਪੀਕਰ ਸਾਹਿਬ, ਮੈਂ ਮਾਨਯੋਗ ਮੰਤਰੀ ਸਾਹਿਬ ਵੱਲੋਂ उन्होंने आप ये मनिया है कि रोड की हालत बहुत खस्ता है, तो मैं मंत्री साहब के ध्यान में लियाना चाहती हाँ कि ये सड़क एक मेजर डिस्ट्रिक्ट रोड है, तो इसकी रिपेयर 2013-14 हुई सी, जिहड़ी स्टेट फंडा नाल हुई सी, तो इसकी रिपेयर हर 5 साल बाद होनी चाहिए सीगी, ते जिहड़ी 2018-19 होनी सी, ते अज तक इहदी रिपेयर नहीं हुई है। 10 साल हो चुके ने, इहदी रिपेयर ओवर ड्यू है, ते इहदी रिपेयर हुण पहले तो इहदी रिपेयर जब स्टेट फंडा नाल हुई सी, फिर इहनू 22-23 दौरान CRIF राही प्रपोजल भेजन दी लोड़ ही नहीं सी, ते हुन भी इस सड़क की रिपेयर स्टेट फंडा नाल ही होनी चाहिए है। ते मेरी रिक्वेस्ट है कि स्टेट फंडा राही पहल के आधार पर इस रोड की रिपेयर की जाए। कि तुसी स्टेट फंड राही इस रोड की रिपेयर करोगे मंत्री जी? मानयोग स्पीकर साहब, ये गल ठीक है कि ये MDR रोड नंबर 64 है। एक्चुअली इस सड़क के 4 हिस्से हैं, जे पहला हिस्सा देखिए तो 6.80 ये ठीक है, 6 तो 17 तक असी स्टेट फंडा के नाल ही इहदी सर रिपेयर करवा रहे हैं, और उहदे वास्ते असी लोड़ींदे फंड जिहड़े ने वो जारी कर दिते ने, टेंडर भी लग गया है, ये काम जल्दी शुरू हो जाएगा। 17 तो लेके 31 तक ये जिहड़ी रोड है ये सर ज़्यादा खराब है, और ये वास्ते असी CRIF नू CRIF दे विच लिखिया होया, असी दसंबर 2022 दे विच ये तजवीज़ भारत सरकार नू भेज दित्ती सीगी, 13,10,00,000 रुपए का तखमीना तैयार करके। सानू पूर्ण आस आ कि इहदी मंजूरी जिहड़ी आ उह 31-3-2023 तक मिल जाएगी, उदों जदों भी इहदी मंजूरी मिलदी आ उस तों एक साल दे विच ये सड़क कंप्लीट कर दित्ती जाएगी। थैंक यू गनीव जी। स्पीकर साहब, मैं मानयोग मंत्री साहब के ध्यान में लाना चाहवागी कि ये रोड जिहड़ी हैगी ये श्री अमृतसर साहिब नूं वाया फतेहगढ़ चूड़िया श्री डेरा बाबा नानक साहब नूं जोड़ती है, तो बहुत सारे श्रद्धालुआं का इस रोड पर उन्हां दी आवाजाही है, ते दे आर बेसिकली 2 मेजर रिलीजियस डेस्टिनेशनस, ते इस ते बहुत ज़्यादा ट्रैफिक है, ते बहुत सारे रोज एक्सीडेंट होंदे ने, इट इज़ अ डेथ ट्रैप। ते जिहड़ी इस रोड की हालत है मैं थोनू दिखावा, इस रोड की हालत देखो तुसी, जिहड़े बच्चे जा भैणा स्कूटरां दा जा मोटरसाइकिलां दे पिछे बैठदियां ने सारी डिगदियां ने। बारिशां च इन्ना इत्थे पानी खड़ा हुंदा है कि रोड दिसदी नहीं है, ते 10 साल हो गए हैं इहदी मरम्मत नहीं हुई है। तुसी इहनू देखो, जे स्टेट फंडा नाल इहदी पहला मरम्मत हुई है तां हुण क्यों नहीं हो सकदी, मतलब 10 साल तुसी इहनू देखोगे ही नहीं। ते आ अजैब वाली दा पुल है, 2 किलोमीटर दा पुल, लोगों नू 10-12 किलोमीटर घूम के आना पैंदा है, बसां दा स्कूल बसा दा ट्रकां दा हैवी ट्रैफिक है, जे इस 1 साल हो गया पुल बंद पिया है, कोई किसी ने रिपेयर नहीं कराई है।
मेरी आप जी दे राही बेनती है हाथ जोड़ के मंत्री साहब नू कि प्लीज़ इस दे वल ध्यान दिता जावे। तुसी मैनू अश्योरेंस दो कि स्टेट फंडा राही इस दी रिपेयर होगी ते टाइम बाउंड तुसी इनू करो ते इहदी रिपेयर कराओ प्लीज़। ਕੀ ਤੁਸੀਂ ਇਹ ਸੜਕ ਨੂੰ ਜਲਦੀ ਰਿਪੇਅਰ ਕਰਾਓਗੇ? ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਸਾਹਿਬ ਦੀ ਗੱਲ ਬਿਲਕੁਲ ਠੀਕ ਹੈ ਔਰ ਇਸ ਦੀ ਰਿਪੇਅਰ 2018 ਦੇ ਵਿੱਚ ਡਿਊ ਸੀ, ਜੋ ਕਿ ਨਾ 18, 19, 20, 21 ਕਿਸੇ ਦਿਨ ਕਿਸੇ ਸਾਲ ਦੇ ਵਿੱਚ ਵੀ ਇਹਦੀ ਰਿਪੇਅਰ ਨਹੀਂ ਕਰਵਾਈ ਗਈ, ਪਰ ਫਿਰ ਵੀ ਅਸੀਂ ਸਟੇਟ ਫੰਡ ਦੇ ਵਿੱਚੋਂ ਫੰਡਸ ਅਲੋਟ ਕਰਕੇ ਇਸ ਦੀ ਰਿਪੇਅਰ 6 ਕਿਲੋਮੀਟਰ ਤੋਂ ਲੈ ਕੇ 17 ਕਿਲੋਮੀਟਰ ਤੱਕ ਸ਼ੁਰੂ ਕਰਵਾ ਦਿੱਤੀ ਹੈ। ਬਾਕੀ ਜੋ ਸੜਕ ਜਿਹੜੀਆਂ ਪਿਕਚਰਸ ਮਾਨਯੋਗ ਮੈਂਬਰ ਸਾਹਿਬ ਨੇ ਦਿਖਾਈਆਂ ਨੇ ਉਹਦੇ ਵਿੱਚ 17 ਤੋਂ ਲੈ ਕੇ ਇਹ ਸੜਕ ਸਰ ਪੂਰੀ ਜਿਹੜੀ ਆ 31.28 ਕਿਲੋਮੀਟਰ ਆ ਔਰ 17 ਤੋਂ ਲੈ ਕੇ 31 ਤੱਕ ਦੀ ਜਿਹੜੀ ਅਸੀਂ ਤਖਮੀਨਾ ਜਿਹੜਾ ਆ ਉਹ ਤਿਆਰ ਹੋ ਚੁੱਕਾ ਹੈ। ਮੈਂ ਪਹਿਲਾਂ ਵੀ ਦੱਸਿਆ ਕਿ ਉਹ ਅਸੀਂ ਭੇਜ ਚੁੱਕੇ ਹਾਂ ਔਰ ਸਾਨੂੰ ਪੂਰਨ ਉਮੀਦ ਆ ਕਿ ਇਹ 31-23 ਤੱਕ ਇਹਦੀ ਪ੍ਰਵਾਨਗੀ ਐਸੇ ਹੀ ਫਾਈਨੈਂਸ਼ੀਅਲ ਈਅਰ ਦੇ ਵਿੱਚ ਮਿਲ ਜਾਏਗੀ। ਜੇ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਜੇ ਇਹਦੀ 31-23 ਤੱਕ ਕਿਸੇ ਕਾਰਨ ਕਰਕੇ ਕੋਈ ਸਾਨੂੰ CRIF ਦੇ ਵਿੱਚ ਜਿਹੜੀ ਇਹਦੀ ਪਰਮਿਸ਼ਨ ਆ ਜਾਂ ਉਹ ਮਨਜ਼ੂਰੀ ਜਿਹੜੀ ਆ ਉਹ ਨਹੀਂ ਮਿਲਦੀ ਤਾਂ ਅਸੀਂ ਸਟੇਟ ਗੌਰਮੈਂਟ ਵੱਲੋਂ ਹਰ ਸੰਭਵ ਕੋਸ਼ਿਸ਼ ਕਰਾਂਗੇ ਕਿ ਇਸ ਦੀ ਸਟੇਟ ਫੰਡ ਦੇ ਵਿੱਚ ਰਿਪੇਅਰ ਕਰਵਾ ਦਿੱਤੀ ਜਾਵੇ। ਥੈਂਕ ਯੂ ਗਰੀਬ ਜੀ। ਦੋ ਹੁੰਦੀਆਂ ਜਿਹੜੀਆਂ, ਚਲੋ ਗਨੀਬ ਜੀ, ਗਨੀਬ ਜੀ ਜੀ ਪ੍ਰਪੋਜ਼ਲ ਇਹਨਾਂ ਨੇ 22-23 ਦੀ ਦਿੱਤੀ ਸੀ, 22-23 ਤਾਂ ਨਿਕਲ ਗਿਆ, ਮਤਲਬ ਉਹਦੀ ਪ੍ਰਪੋਜ਼ਲ ਤਾਂ ਕੈਂਸਲ ਹੋ ਗਈ ਹੁਣ ਤੇ। ਜਦ ਪਹਿਲਾਂ ਸਟੇਟ ਫੰਡਾਂ ਨਾਲ ਇਹਨਾਂ ਨੇ ਕੀਤੀ ਸੀ ਰਿਪੇਅਰ, ਹੁਣ ਕਿਉਂ ਨਹੀਂ ਕਰਾ ਸਕਦੇ? ਵਾਇਆ ਦੇ ਟ੍ਰੀਟਿੰਗ ਅਸ ਲਾਈਕ ਸਟੈਪ ਚਿਲਡਰਨ, ਵਾਈ ਕੈਨ ਦੇ ਨਾਟ ਡੂ ਇਟ ਫਰੋਮ ਦ ਸਟੇਟ ਫੰਡਸ? ਤੁਸੀਂ ਮਾਨਯੋਗ ਸਪੀਕਰ ਸਾਹਿਬ, ਮਤਰੇਈ ਮਾਂ ਵਾਲਾ ਸਲੂਕ ਤਾਂ ਨਹੀਂ ਕਰਦੇ? ਮਾਨਯੋਗ ਸਪੀਕਰ ਸਾਹਿਬ, ਮੈਂਬਰ ਸਾਹਿਬ ਨੇ ਦੱਸਿਆ ਕਿ 22-23 ਨਿਕਲ ਚੁੱਕੀ ਆ। ਦੇਖੋ 22-23 ਦੇ ਵਿੱਚ ਅਸੀਂ ਪ੍ਰਪੋਜ਼ਲ ਭੇਜੀ ਹੈ, 22-23 ਦੇ ਵਿੱਚ, ਦਸੰਬਰ 22 ਦੇ ਵਿੱਚ ਪ੍ਰਪੋਜ਼ਲ ਭੇਜੀ ਆ। ਇਹ ਸੈਂਟਰਲ ਗੌਰਮੈਂਟ ਨੂੰ ਇਹਦੇ 'ਤੇ 31 ਤੱਕ ਕੋਈ ਨਾ ਕੋਈ ਐਕਸ਼ਨ ਜਿਹੜਾ ਆ ਉਹ ਕਰਨਾ ਪੈਣਾ। 31-23 ਤੱਕ ਸਾਨੂੰ ਆਸ ਆ ਕਿ ਮਿਲ ਜਾਏਗੀ ਮਨਜ਼ੂਰੀ। ਮੈਂ ਪਹਿਲਾਂ ਵੀ ਕਹਿ ਚੁੱਕਾ ਜੇ ਮਨਜ਼ੂਰੀ ਨਹੀਂ ਮਿਲੇਗੀ ਤਾਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਸਟੇਟ ਫੰਡਸ ਦੇ ਵਿੱਚ ਇਹਨੂੰ ਰਿਪੇਅਰ ਕਰਵਾਈਏ। ਇਹ ਤਾਂ ਕਹਿੰਦੇ ਕਰਵਾ ਦੇਣਾ ਜੀ, ਹੁਣ ਤੁਸੀਂ ਕੀ ਕਹਾਉਣਾ ਚਾਹੁੰਦੇ ਮੰਤਰੀ ਜੀ? ਆਪਣੇ ਗਰੀਬ ਜੀ, ਸਾਡੀ ਉੱਥੇ ਬਹੁਤ ਡੈਥਸ ਹੋ ਰਹੀਆਂ ਨੇ, ਬਹੁਤ ਐਕਸੀਡੈਂਟਸ ਹੋ ਰਹੇ ਨੇ, ਉਹਨਾਂ ਦੀ, ਸਾਡੇ ਮਜੀਠੇ ਦੇ ਲੋਕਾਂ ਦੀ ਜਾਨ ਇਹਨਾਂ ਦੇ ਹੱਥ 'ਚ ਹੈ। ਇਫ ਹੀ ਹੈਜ਼ ਐਨੀ ਸਿੰਪਥੀ ਫੋਰ ਅਸ then I request him to please get the road set. ਉਹਨਾਂ ਦਾ ਜਵਾਬ ਆ ਗਿਆ ਜੀ, ਔਰ ਇਹ ਤਾਂ ਇੰਨੇ ਦਿਆਲ ਹੋਇਆ, ਮੈਨੂੰ ਲੱਗਦਾ ਮੈਂ ਵੀ ਕੁਝ ਮੰਗ ਲਾ ਇਹਨਾਂ ਤੋਂ ਮੰਤਰੀ ਜੀ ਤੋਂ। ਹੁਣ ਮੇਰੇ ਪਿੰਡ ਨੂੰ ਜਿਹੜੀ ਸੜਕ ਜਾਂਦੀ ਹੈ ਨਾ ਜੀ ਬਾਈਪਾਸ ਤੋਂ, ਉਹ ਵੀ ਕਰ ਦਿਓ ਰਿਪੇਅਰ। ਸਰ ਜੰਡਿਆਲਾ ਹਲਕੇ ਦੇ ਲੋਕਾਂ ਨੇ ਬਹੁਤ ਦਿਆਲ ਹੋ ਕੇ ਵੋਟਾਂ ਪਾਈਆਂ ਨੇ, ਬੜੇ ਖੁੱਲ ਦਿਲੀ ਦੇ ਨਾਲ ਵੋਟਾਂ ਪਾਈਆਂ ਨੇ, ਤੇ ਸਾਡਾ ਵੀ ਫਰਜ਼ ਬਣਦਾ ਸਰ ਉਸੇ ਹਿਸਾਬ ਨਾਲ ਹੀ ਕੰਮ ਕਰੀਏ। ਥੈਂਕ ਯੂ ਬਾਜਵਾ ਸਾਹਿਬ। ਕੁਝ ਬਾਜਵਾ ਜੀ ਜੀ ਸਰ, ਜਿਹੜਾ ਮੈਡਮ ਨੇ ਸਾਡੀ ਭੈਣ ਨੇ ਸਵਾਲ ਕੀਤਾ ਬਹੁਤ ਮਹੱਤਵਪੂਰਨ ਹੈ, ਕਿਉਂਕਿ ਪਿਛਲੇ ਦਿਨੀ ਮੈਨੂੰ ਵੀ ਮੌਕਾ ਮਿਲਿਆ ਸੀ ਜਾਣ ਦਾ। ਰਤਰ ਛਤਰ ਪਿੰਡ ਹੈ ਬਿਲਕੁਲ ਕਰਤਾਰਪੁਰ ਸਾਹਿਬ ਦੇ ਕੋਲ ਹੀ, ਇਹ ਜ਼ਰੂਰੀ ਹੈ। ਧਾਲੀਵਾਲ ਸਾਹਿਬ ਦਾ ਵੀ ਏਰੀਆ, ਅਸੀਂ ਇਹ ਬੇਨਤੀ ਕਰਾਂਗੇ ਇਹ ਅੰਮ੍ਰਿਤਸਰ ਸਾਹਿਬ ਨੂੰ ਤੇ ਕਰਤਾਰਪੁਰ ਸਾਹਿਬ ਨੂੰ ਜੋੜ ਸੜਕ, ਠੀਕ ਹੈ? ਤੈਨੂੰ ਕਾਇੰਡਲੀ ਇਸ ਨੂੰ ਕਰਵਾ। ਉਹਨਾਂ ਨੇ ਬੈਠੋ ਬਾਜਵਾ ਜੀ, ਮੰਤਰੀ ਜੀ, ਸਰ ਮੰਤਰੀ ਜੀ, ਮਾਨਯੋਗ ਮੈਂਬਰ ਸਾਹਿਬ ਨੇ ਦੱਸਿਆ ਕਿ 2013 ਦੇ ਵਿੱਚ ਰਿਪੇਅਰ ਹੋਈ ਸੀਗੀ ਸਰ, 2018 ਦੇ ਵਿੱਚ ਡਿਊ ਸੀਗੀ। 2018 ਦੇ ਵਿੱਚ ਕਿਹਦੀ ਜ਼ਿੰਮੇਵਾਰੀ ਬਣਦੀ ਸੀਗੀ ਉਹ ਸੜਕ ਬਣਾਉਣ ਦੀ? ਕੌਣ ਸੀਗਾ ਉਸ ਵੇਲੇ? ਸਰ 18 ਦੇ ਵਿੱਚ ਇਹਨਾਂ ਬਣਾਉਣੀ ਸੀਗੀ, 18 'ਚ ਨਹੀਂ ਬਣਾਈ, 19 'ਚ ਨਹੀਂ ਬਣਾਈ, 20 'ਚ ਨਹੀਂ ਬਣਾਈ, 21 'ਚ ਨਹੀਂ ਬਣਾਈ। ਸਰ ਅਸੀਂ ਆਉਂਦਿਆਂ ਹੀ 23-22 ਦੇ ਵਿੱਚ ਅਸੀਂ ਪ੍ਰਪੋਜ਼ਲ ਵੀ ਭੇਜ ਦਿੱਤੀ ਸਰ, ਅਸੀਂ ਮੈਂਬਰ ਸਾਹਿਬ ਨੂੰ ਭਰੋਸਾ ਵੀ ਦੇ ਦਿੱਤਾ ਕਿ ਜੇਕਰ ਸਾਨੂੰ ਸੈਂਟਰ ਤੋਂ ਫੰਡ ਰਿਸੀਵ ਨਹੀਂ ਵੀ ਹੁੰਦੇ ਅਸੀਂ ਫਿਰ ਵੀ ਸਟੇਟ ਫੰਡ ਦੇ ਵਿੱਚੋਂ ਕਰਵਾ ਦੇਵਾਂਗੇ। ਹੁਣ ਸਰ ਕਾਹਦਾ ਰੌਲਾ? ਥੈਂਕ ਯੂ, ਕੋਈ ਰੌਲਾ ਨਹੀਂ, ਤਾਂਹੀਓ ਤਾਂ ਮੈਂ ਮੰਗ ਲਿਆ ਤੁਹਾਡੇ ਤੋਂ, ਮੈਂ ਕਿਹਾ ਦਿਆਲ ਹੋਏ ਆ, ਹੁਣ ਮੇਰੇ ਪਿੰਡ ਵਾਲੇ ਵੀ ਬਣਾ ਦੇਣਗੇ ਬਾਈਪਾਸ ਤੋਂ ਜਿਹੜੀ ਜਾਂਦੀ ਹੈ। ਥੈਂਕ ਯੂ ਬਾਜਵਾ ਸਾਹਿਬ, ਅੱਗੇ ਚੱਲੀਏ, ਅੱਗੇ ਚੱਲੀਏ ਜੀ। ਹੁਣ ਤਾਂ ਉਹਨਾਂ ਨੇ ਕਹਿ ਤਾਂ ਬਣਾ ਦੇ, ਠੀਕ ਠੀਕ ਬੈਠੋ।